ਕੀ ਹਾਲ ਚਾਲ ਹੈ ਤੁਹਾਡਾ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬਾਬਾ ਦਾ ਢਾਬਾ ਦੇ ਵਿੱਚ ਤੁਹਾਨੂੰ ਬਹੁਤ-ਬਹੁਤ ਵੈਲਕਮ ਕਰਦੇ ਹਾਂ। ਤੇ ਅੱਜ ਅਸੀਂ ਬਣਾਉਣ ਜਾਣਦੇ ਹਾਂ ਚਿਕਨ ਕੜਾਈ। ਚਿਕਨ ਕੜਾਈ ਬੜੇ ਵੱਖ-ਵੱਖ ਤਰੀਕਿਆਂ ਨਾਲ ਬਣਦੀ ਹੈ, ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਨਵੇਂ ਤਰੀਕੇ ਦੀ ਕੜਾਈ ਬਣਾਉਣਾ ਸਿਖਾਉਂਦੇ ਹਾਂ। ਤੇ ਮੇਰੇ ਨਾਲ ਤੁਸੀਂ ਪਲੀਜ਼ ਇੰਗਰੀਡੀਅੰਟਸ ਨੋਟ ਕਰ ਲਵੋ। ਤੇ ਸਭ ਤੋਂ ਪਹਿਲੇ ਤਕਰੀਬਨ 2 ਪੌਂਡ ਸਾਡਾ ਚਿਕਨ ਹੈ ਤੇ ਪਿਆਜ਼ ਲਿਆਇਆ ਸੀ, ਤਕਰੀਬਨ ਇੱਕ ਵੱਡਾ ਪਿਆਜ਼ ਹੈ, ਟਮਾਟਰ ਚੌਪ ਕੀਤੇ ਹੋਏ, ਦਹੀਂ ਹੈ 1 ਕੱਪ, ਅਦਰਕ ਲਸਣ ਨੂੰ ਮੈਂ ਚੌਪ ਕਰ ਲਿਆ। ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇਹਦੀ ਪੇਸਟ ਵੀ ਬਣਾ ਸਕਦੇ ਹੋ। 4 ਹਰੀਆਂ ਮਿਰਚਾਂ, ਧਨੀਆ, ਹਲਦੀ ਤਕਰੀਬਨ 1 ਟੀਸਪੂਨ, ਲਾਲ ਮਿਰਚ ਤਕਰੀਬਨ 1 ਚਮਚ, ਨਮਕ ਚਿੱਟੀ ਪਲੇਟ ਤੁਹਾਨੂੰ ਦਿਸਦੀ ਨਹੀਂ ਹੋਣੀ ਲੇਕਿਨ ਨਮਕ ਹੈ, ਯਕੀਨ ਕਰੋ ਇਹ ਨਮਕ ਹੈ। ਤੇ ਜ਼ੀਰਾ ਹੈ, ਲੌਂਗ ਹੈ ਤੇ ਕੜੀ ਪੱਤਾ। ਤਕਰੀਬਨ ਹਾਫ ਕੱਪ ਆਇਲ ਹੈ, ਇਹਨੂੰ ਗਰਮ ਕਰ ਲਿਆ। ਤੇ ਹੁਣ ਮੈਂ ਇਹਦੇ ਵਿੱਚ ਚਿਕਨ ਪਾਉਣ ਲੱਗਾ ਵਾਂ। ਕਈ ਲੋਕ ਨੇ ਜਿਹੜੇ ਫਰਾਈ ਚਿਕਨ ਪਸੰਦ ਕਰਦੇ ਨੇ ਤੇ ਕਈ ਹੁੰਦੇ ਨੇ ਕਿ ਜਿੱਦਾਂ ਕਿ ਸਾਰੇ ਇਕੱਠੇ ਪਾ ਛੱਡਦੇ ਨੇ, ਲੇਕਿਨ ਸਾਡਾ ਪਰਿਵਾਰ ਥੋੜਾ ਫਰਾਈ ਚਿਕਨ ਪਸੰਦ ਕਰਦਾ ਤੇ ਇਸ ਲਈ ਇਹਨੂੰ ਪਹਿਲੇ ਥੋੜਾ ਫਰਾਈ ਕਰ ਲਾਂਗੇ, ਥੋੜਾ ਇਹਨੂੰ ਗੋਲਡਨ ਕਲਰ ਦੇ ਦੇਵਾਂਗੇ। आधे दोस्तों देखियो क्या ਹੁਣ ਬਰਾਊਨ ਹੋ ਚੁੱਕਿਆ ਹੈ, 골ਡਨ ਕਲਰ ਇਹਦਾ ਆ ਗਿਆ। ਤੇ ਹੁਣ ਅਸੀਂ ਇਹਦੇ ਵਿੱਚ ਨਾ ਪਿਆਜ਼ ਐਡ ਕਰ ਦਿਆਂਗੇ। ਹੁਣ ਇਹਦੇ ਵਿੱਚ ਪਿਆਜ਼ ਪਾ ਲਏ ਨੇ ਤੇ ਇਹਨੂੰ ਤੇ ਚਿਕਨ ਨੂੰ ਹੁਣ ਅਸੀਂ ਫਰਾਈ ਕਰਨ ਡਏ ਆ। ਹੁਣ ਅਦਰਕ ਲਸਣ ਨੂੰ ਜਿਹੜਾ ਅਸੀਂ ਚੌਪ ਕੀਤਾ ਸੀ ਅਸੀਂ ਉਹਨੂੰ ਇਹਦੇ ਵਿੱਚ ਐਡ ਕਰ ਦਿਆਂਗੇ ਤੇ ਇਹਨੂੰ ਚੰਗੇ ਤਰੀਕੇ ਨਾਲ ਇਹਨੂੰ ਭੁੰਨਾਂਗੇ। ਹੁਣ ਅਸੀਂ ਤੁਸੀਂ ਵੇਖੋਗੇ ਕਿ ਥੋੜੀ ਦੇਰ ਚਿਰ ਨੂੰ ਇਹਦਾ ਕਲਰ ਚੇਂਜ ਹੋ ਜਾਏਗਾ ਤੇ ਫਿਰ ਅਸੀਂ ਬਾਕੀ ਦੇ ਮਸਾਲੇ ਐਡ ਕਰ ਦਾਂਗੇ। ਇਦਾਂ ਕਰਨ ਦੇ ਨਾਲ ਕੀ ਹੁੰਦਾ ਹੈ ਕਿ ਇਹ ਚੰਗੇ ਤਰੀਕੇ ਨਾਲ ਨਾ ਇਹਦਾ ਜਿਹੜਾ ਟੇਸਟ ਹੈ ਨਾ ਉਹ ਚਿਕਨ ਦੇ ਵਿੱਚ ਰਸ ਜਾਂਦਾ ਹੈ, ਜਿਹਦਾ ਬਹੁਤ ਹੀ ਜ਼ਿਆਦਾ ਸਵਾਦ ਆਉਂਦਾ ਹੈ। ਜਿਹੜੇ ਮਸਾਲੇ ਤੁਹਾਨੂੰ ਦੱਸੇ ਸਨ ਉਹ ਆਪਾਂ ਸਾਰੇ ਇੱਥੇ ਐਡ ਕਰ ਲਾਂਗੇ ਇਹਦੇ ਵਿੱਚ। ਆ ਵੇਖੋ ਮਸਾਲਾ ਚੰਗਾ ਜਿਹਾ ਭੁੰਨ ਗਿਆ ਤੇ ਇਹਦੇ ਵਿੱਚ ਚੰਗੇ ਤਰੀਕੇ ਨਾਲ ਰਚ ਗਿਆ। ਹੁਣ ਅਸੀਂ ਟਮਾਟਰ ਐਡ ਕਰ ਲੈਣਾ ਤੇ ਇਹਨੂੰ ਭੁੰਨਣਾ ਹੈ ਤੇ ਅੱਗ ਨੂੰ ਤੁਸੀਂ ਮੱਠਿਆਂ ਕਰ ਦੇਣਾ। ਲੋ ਜੀ, ਬਹੁਤ ਵਧੀਆ ਇਹਦੀ ਖੁਸ਼ਬੂ ਆਣ ਰਹੀ ਹੈ ਤੇ ਵੇਖ ਕੇ ਤੇ ਹੋਰ ਹੀ ਭੁੱਖ ਲੱਗ ਗਈ ਹੈ। ਤੇ ਮੈਂ ਉਮੀਦ ਕਰਾਂਗਾ ਜਦੋਂ ਤੁਸੀਂ ਬਣਾਓਗੇ ਤੇ ਤੁਸੀਂ ਵੀ ਬਹੁਤ ਇੰਜੋਏ ਕਰੋਗੇ। ਥੋੜੇ ਚਿਰ ਨੂੰ ਇਹਨੂੰ ਇਦਾਂ ਹੀ ਛੱਡ ਦਿੰਨੇ ਆ ਤੇ ਢੱਕਣ ਉੱਤੇ ਦੇ ਦਿੰਨੇ ਆ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਕੜਾਈ ਸਾਡੀ ਬਿਲਕੁਲ ਰੈਡੀ ਹੈ। ਇਹਨੇ ਆਇਲ ਛੱਡ ਦਿੱਤਾ ਹੈ, ਠੀਕ ਹੈ। ਹੁਣ ਅਸੀਂ ਲਾਸਟ ਵਿੱਚ ਜਿਹੜਾ ਤੁਹਾਨੂੰ ਦੱਸਿਆ ਸੀ ਅਸੀਂ ਦਹੀਂ, ਉਹ ਅਸੀਂ ਹੁਣ ਐਡ ਕਰ ਦਾਂਗੇ। ਦਹੀਂ ਐਡ ਕਰਨ ਦਾ ਫਾਇਦਾ ਕੀ ਹੁੰਦਾ, ਜਿਹੜੀ ਇਹਦੀ ਤਰੀ ਆ ਉਹ ਥੋੜੀ ਥਿਕ ਹੋ ਜਾਂਦੀ ਹੈ ਤੇ ਨਾਲੇ ਜਿਹੜਾ ਟੇਸਟ ਹੈ ਨਾ ਉਹ ਟੇਸਟ ਦਾ ਤਾਂ ਕੁਛ ਨਾ ਤੁਸੀਂ ਪੁੱਛੋ। ਨਹੀਂ ਚਲੋ ਪੁੱਛ ਵੀ ਲਵੋ, ਤੁਸੀਂ ਕਮੈਂਟਾਂ 'ਚ ਪੁੱਛ ਲੈਣਾ। ਤੇ ਜਦੋਂ ਤੁਸੀਂ ਟਰਾਈ ਕਰੋਗੇ, ਬਣਾਓਗੇ ਤੁਸੀਂ ਘਰ ਦੇ ਵਿੱਚ ਤੇ ਤੁਹਾਨੂੰ ਆਪ ਪਤਾ ਲੱਗ ਜਾਊਗਾ ਕਿ ਫਰਕ ਕੀ ਆ ਦਹੀਂ ਤੋਂ ਬਿਨਾ ਤੇ ਦਹੀਂ ਦੇ ਨਾਲ। ਦਹੀਂ ਅਸੀਂ ਐਡ ਕਰਤਾ ਤੇ ਹੁਣ ਅਸੀਂ ਇਹਨੂੰ 5 ਮਿੰਟ ਲਈ ਦਮ ਤੇ ਰੱਖ ਦਿੱਤਾ। ਹਾਂਜੀ ਦੋਸਤੋ, ਆ ਵੇਖੋ ਤੁਸੀਂ ਬਹੁਤ ਵਧੀਆ ਇਹਦੀ ਖੁਸ਼ਬੂ ਆਣ ਰਹੀ ਹੈ ਤੇ ਵਧੀਆ ਤਿਆਰ ਹੋ ਗਈ ਆ। ਤੇ ਹੁਣ ਅਸੀਂ ਇਹਨੂੰ ਇਹਦੇ ਤੇ ਧਨੀਆ ਤੇ ਜਿਹੜੀਆਂ ਹਰੀਆਂ ਮਿਰਚਾਂ ਤੁਹਾਨੂੰ ਮੈਂ ਪਹਿਲਾਂ ਦੱਸੀਆਂ ਸਨ ਉਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਸੀ ਤੇ ਆਪਾਂ ਇਹਨੂੰ ਗਾਰਨਿਸ਼ ਕਰ ਦਿਆਂਗੇ। ਤੇ ਇਹ ਆਪ ਵੀ ਖਾਓ, ਆਪਣੇ ਪਰਿਵਾਰ ਨੂੰ ਵੀ ਖਵਾਓ। ਚੰਗਾ ਦੋਸਤੋ, ਬਹੁਤ ਬਹੁਤ ਧੰਨਵਾਦ ਤੁਹਾਡਾ। ਮੇਰੀ ਰੈਸਿਪੀ ਨੂੰ ਜ਼ਰੂਰ ਟਰਾਈ ਕਰਿਓ ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਆਪਣਾ ਖਿਆਲ ਰੱਖਿਓ।